ভাবাব গিয়ে রে দি তার বাবা, ভাবাব গিয়ে রে দি তার বাবা, নাড়ে তকাতে নাড়ে বলহার যাওয়া। পবিত্র বেঈ দি কার সেবা এক যুগ পলটাউ কার্য। सुल्तानपुर लोधी बाबे नानक दी नगरी। इस इतिहासिक नगरी नूं श्री गुरु नानक देव जी 14 साल 9 महीने 13 दिनां तक अपने चरणों की छोह बख्शते रहे। सुल्तानपुर लोधी के बगल दुआले घूमती काली बेई नूं भी श्री गुरु नानक देव जी ने अपने चरणों की छोह बख्श के पवित्र नदी बना दिता। इस इतिहास के वर्की फरोलद्या पता लगता है कि एक दिन इशनान करद्या गुरु नानक देव जी इस काली वेई च अलोप हो गए सन ते तीन दिन बाद वेई चों प्रगट होए सन। वेई विचों बाहर आके श्री गुरु नानक देव जी ने इस विश्व नूं एक ओंकार दा सुनेहा दिता। श्री गुरु नानक देव जी की चरण छो प्राप्त करके पवित्र हुई इस वेई विच संगतां शरदा नाल इशनान करदियां ने। शरदा नाल ही इस विचों चूला लैके अपनी आत्मा नूं तृप्त करदियां आ रहियां ने। पिछले दहाकियां तों संत बलबीर सिंह सीचेवाल जी इस पवित्र वेई की कार सेवा करदे आ रहे ने। जलकुंभी बूटी जिसनूं हाईसंथ बूटी भी कहिंदे ने, इस बूटी नाल इह पवित्र काली वेई हर साल भर जांदी है। संत सीचेवाल जी संगतां नूं नाल लैके हर साल ही इस बूटी नूं कढ दे आ रहे ने। इह बूटी बरसातां विच हड़ दा कारण भी बन जांदी है। संत सीचेवाल जी पिछले दहाकियां तों बाबे नानक दी इस वेई दी पवित्रता नूं कायम रखण च जी जान नाल लगे होए ने। जलकुंभी बूटी कढ कढ के बाहर रखे अंबार दसदे ने कि इह कारज किन्ना औखा ते जोखम भरिया है। पवित्र काली वेई दी कार सेवा ने एक अजिहे युग दी शुरुआत कीती है जिस बारे अगाऊं अंदाजे लाउणे औखे ने। पवित्र काली वेई दी कार सेवा ने कार सेवा दे अर्थां दी नवीं परिभाषा लिखी है। कार सेवा ने पंजाब नूं नवां राह दिखाया है। अज जिहड़ा पाणी बुढ़े नाले राहीं दरिया सतलुज पै रहा इहदे विच केमिकल जहरां एसिड बहुत कुछ उहदे विच घुलिया होया जिहड़ा थोड़े नलकियां राही भी ते सिद्धे रूप दे विच राजस्थान दे लोग ते मालवे दे लोग इस नूं पी के कैंसर वर्गे रोगां नूं पीड़त आ। सो इह सिद्धे रूप दे विच जहर दरिया सतलुज विच सिटी जा रही है। वेई दी कार सेवा ने बहुत कुछ बदल के रख दिता है। पवित्र वेई दी कार सेवा इन्ना कुछ बदल के रख देवेगी इस दी किसे ने कल्पना भी नहीं सी कीती। पवित्र वेई दी कार सेवा दे इतिहास ते झात मारदिआं कई अजिहे पहलू भी सामने आए जिस नूं देख के रूह कंब जाए। वेई दी कार सेवा ने एक अजिहा इतिहास सिरजिआ है जिस नूं आउण वालीआं पीढ़ियां सदियां तक याद रखणगीआं। समां अपनी तोरे तुरदा गिआ ते वेई दा वैण दहाकिआं तों वगदा रिहा।
ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਧਨੋਆ ਤੋਂ ਸ਼ੁਰੂ ਹੁੰਦੀ ਇਹ ਕਾਲੀ ਵੇਈ ਸੱਪ ਵਾਂਗ ਵਲ ਖਾਂਦੀ ਹੈ। ਪਵਿੱਤਰ ਵੇਈ 160 ਕਿਲੋਮੀਟਰ ਦਾ ਲੰਬਾ ਪੈੜਾ ਤੈਅ ਕਰਕੇ ਸੁਲਤਾਨਪੁਰ ਲੋਧੀ ਚੋਂ ਹੁੰਦੀ ਹੋਈ ਹਰੀਕੇ ਪੱਤਣ ਜਾ ਕੇ ਬਿਆਸ ਦਰਿਆ ਚ ਜਾ ਸਮਾਉਂਦੀ ਹੈ। ਸਮੇਂ ਨੇ ਕਰਵਟ ਲਈ। ਵੇਈ ਵਿਚ ਗੰਦਾ ਪਾਣੀ ਪਾਉਣ ਦਾ ਅਜਿਹਾ ਘਿਣਾਉਣਾ ਅਪਰਾਧ ਸ਼ੁਰੂ ਹੋਇਆ ਕਿ ਜਿਹੜਾ ਅੱਜ ਤੱਕ ਵੀ ਨਿਰੰਤਰ ਜਾਰੀ ਹੈ। ਸਮਾਜ ਦੀ ਇਸ ਬੇਰੁਖੀ ਨਾਲ ਬਾਬੇ ਨਾਨਕ ਦੀ ਵੇਈ ਆਪਣੇ ਆਖਰੀ ਸਾਹਾਂ ਤੇ ਆ ਗਈ। ਕਹਿੰਦੇ ਨੇ ਜਦੋਂ ਅਕਾਲ ਪੁਰਖ ਨੇ ਕੋਈ ਕਾਰਜ ਕਰਵਾਉਣਾ ਹੁੰਦਾ ਹੈ ਤਾਂ ਉਹ ਆਪ ਕਿਸੇ ਨਾ ਕਿਸੇ ਜੀਵ ਉੱਤੇ ਆਪਣੀ ਮਿਹਰ ਦਾ ਹੱਥ ਰੱਖਦਾ ਹੈ। ਇਹ ਮਿਹਰ ਭਰਿਆ ਹੱਥ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੇ ਸਿਰ ਤੇ ਰੱਖਿਆ ਗਿਆ। 15 ਜੁਲਾਈ 2000 ਨੂੰ ਜਲੰਧਰ ਚ ਹੋਈ ਇੱਕ ਮੀਟਿੰਗ ਦੌਰਾਨ ਸਾਰੇ ਬੁੱਧੀਜੀਵੀਆਂ ਨੇ ਬਾਬੇ ਨਾਨਕ ਦੀ ਪਲੀਤ ਹੋ ਚੁੱਕੀ ਵੇਈ ਬਾਰੇ ਫਿਕਰਮੰਦੀ ਜ਼ਾਹਰ ਕੀਤੀ। ਇਸ ਮੀਟਿੰਗ ਵਿਚ ਹੀ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਵੀ ਆਪਣੇ ਸੇਵਾਦਾਰਾਂ ਨਾਲ ਸ਼ਾਮਲ ਹੋਏ ਸਨ। ਉਹਨਾਂ ਸਾਰੇ ਬੁਲਾਰਿਆਂ ਦੇ ਬੋਲਣ ਤੋਂ ਬਾਅਦ ਕਿਹਾ, ਇਨਸਾਨ ਜਦੋਂ ਬੰਦਾ ਬਣ ਕੇ ਇਨਸਾਨ ਬਣ ਕੇ ਵੀ ਉਹ ਕਰਮ ਨਹੀਂ ਕਰਦਾ ਜਿਹੜੇ ਕਰਮ ਇਹਨੂੰ ਕਰਨੇ ਚਾਹੀਦੇ ਆ। ਤੇ ਜਿੱਥੇ ਤੱਕ ਸਾਡੀ ਗੁਰੂ ਨਾਨਕ ਦੀ, ਅਸੀਂ ਹਜੇ ਮੂਲ ਮੰਤਰ ਤੋਂ ਸ਼ੁਰੂ ਕਰਿਆ ਸਾਡੀ ਵਿਚਾਰ ਕਿ ਇਸ ਇੱਕ ਵਿਚਾਰ ਦੇ ਉੱਤੇ ਕੇਂਦਰਿਤ ਹੋਵੇ। ਸਾਨੂੰ ਹਰ ਹਿਰਦਾ ਦਿਸਦਾ ਕਿ ਹਰ ਹਿਰਦਾ ਇਸ ਵਿਚਾਰਾਂ ਦੇ ਨਾਲ ਸਹਿਮਤ ਆ। ਤੇ ਜੇ ਤੁਸੀਂ ਦੂਸਰੇ ਨੂੰ ਵੀ ਇਹ ਗੱਲ ਕਹੋਗੇ, ਇਹੋ ਜਿਹਾ ਕੋਈ ਨਹੀਂ ਹੋਊਗਾ ਕਿ ਜਿਹੜਾ ਗੁਰੂ ਨਾਨਕ ਦੇ ਘਰ ਨੂੰ ਪਵਿੱਤਰ ਨਹੀਂ ਦੇਖਣਾ ਚਾਹੁੰਦਾ। ਕਹਿੰਦੇ ਹਨ ਕਿ ਕੋਈ ਵੀ ਵੱਡਾ ਕੰਮ ਕਰਨ ਤੋਂ ਪਹਿਲਾਂ ਉਸ ਦਾ ਅਭਿਆਸ ਕਰਨਾ ਜ਼ਰੂਰੀ ਹੁੰਦਾ ਹੈ। ਸੰਤ ਸੀਚੇਵਾਲ ਜੀ ਨੇ ਪਵਿੱਤਰ ਕਾਲੀ ਵੇਈ ਦੀ ਇਤਿਹਾਸਕ ਕਾਰ ਸੇਵਾ ਸ਼ੁਰੂ ਕਰਨ ਤੋਂ 10 ਸਾਲ ਪਹਿਲਾਂ ਹੀ ਦੋਨਾਂ ਇਲਾਕੇ ਦੇ ਟਿੱਬਿਆਂ ਨੂੰ ਢਾ ਕੇ ਰਸਤੇ ਬਣਾਉਣ ਦਾ ਕਾਰਜ ਕੀਤਾ। ਟਿੱਬੇ ਢਾ ਕੇ ਤਿਆਰ ਕੀਤੇ ਰਸਤਿਆਂ ਦਾ ਕਾਰਜ ਪਵਿੱਤਰ ਕਾਲੀ ਵੇਈ ਦੀ ਕਾਰ ਸੇਵਾ ਲਈ ਇੱਕ ਤਰ੍ਹਾਂ ਦਾ ਜੰਗੀ ਅਭਿਆਸ ਹੀ ਸੀ। ਸੰਤ ਸੀਚੇਵਾਲ ਜੀ ਦਾ ਕਥਨ ਹੈ ਕਿ ਰਸਤੇ ਇਲਾਕੇ ਦੀਆਂ ਜੀਵਨ ਰੇਖਾਵਾਂ ਹੁੰਦੀਆਂ ਨੇ, ਜਿਨ੍ਹਾਂ ਦੇ ਸੁਧਰਨ ਨਾਲ ਤਕਦੀਰ ਹੀ ਬਦਲ ਜਾਂਦੀ ਹੈ। ਬਾਬਾ ਜੀ ਵੱਲੋਂ ਵੱਖ ਵੱਖ ਪਿੰਡਾਂ ਦੇ ਬਣਾਏ ਰਸਤਿਆਂ ਨੇ ਦੋਨਾਂ ਇਲਾਕੇ ਦਾ ਮੂੰਹ ਮਹਾਂਦਰਾ ਹੀ ਬਦਲ ਕੇ ਰੱਖ ਦਿੱਤਾ ਹੈ। ਰਸਤੇ ਬਣਨ ਨਾਲ ਹੀ ਕਿਸਾਨਾਂ ਦੀ ਕੌਡੀਆਂ ਦੇ ਭਾਅ ਵਿਕਦੀ ਜ਼ਮੀਨ ਸੋਨਾ ਬਣ ਗਈ ਹੈ। ਇਹ ਸਾਰਾ ਕਮਾਲ ਰਸਤੇ ਬਣਨ ਨਾਲ ਹੀ ਹੋਇਆ ਸੀ। 16 ਜੁਲਾਈ 2000 ਨੂੰ ਸਾਉਣ ਮਹੀਨੇ ਦੀ ਸੰਗਰਾਂਦ ਵਾਲੇ ਦਿਨ ਗੁਰਦੁਆਰਾ ਬੇਰ ਸਾਹਿਬ ਅਰਦਾਸ ਕਰਕੇ ਸੰਤ ਸੀਚੇਵਾਲ ਜੀ ਨੇ ਵੇਈ ਦੀ ਕਾਰ ਸੇਵਾ ਸ਼ੁਰੂ ਕਰ ਦਿੱਤੀ। ਵੇਈ ਦੀ ਕਾਰ ਸੇਵਾ ਕੋਈ ਸੌਖਾ ਕਾਰਜ ਨਹੀਂ ਸੀ। ਵੇਈ 'ਚ ਅੰਤਾਂ ਦੀ ਬੂਟੀ ਹੋਣ ਕਾਰਨ ਇਹ ਕਾਰਜ ਇੱਕ ਵੱਡੀ ਚੁਣੌਤੀ ਬਣਿਆ ਹੋਇਆ ਸੀ। ਵੇਈ 'ਚੋਂ ਬੂਟੀ ਕੱਢਣ ਲਈ ਬਾਬਾ ਜੀ ਨੇ ਆਪਣੀ ਸਾਰੀ ਤਾਕਤ ਝੋਕ ਦਿੱਤੀ।
ਸੰਤ ਬਲਬੀਰ ਸਿੰਘ ਸੀਚੇਵਾਲ ਜੀ ਵੱਲੋਂ ਪਵਿੱਤਰ ਕਾਲੀ ਵੇਈਂ ਦੀ ਸ਼ੁਰੂ ਕੀਤੀ ਕਾਰ ਸੇਵਾ 'ਚ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਰਹੀਆਂ। ਬਾਬਾ ਜੀ ਆਪ ਬਾਬੇ ਨਾਨਕ ਦੀ ਇਸ ਵੇਈਂ ਵਿੱਚੋਂ ਘੰਟਿਆਂ ਬੱਧੀ ਸਮਾਂ ਲਾ ਕੇ ਬੂਟੀ ਕੱਢਣ ਵਿੱਚ ਲੱਗੇ ਰਹਿੰਦੇ। ਵੇਈਂ ਨੂੰ ਸੁੰਦਰ ਬਣਾਉਣ ਲਈ ਇਸ ਦੇ ਕਿਨਾਰਿਆਂ ਤੇ ਪੱਥਰ ਲਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਸੁਲਤਾਨਪੁਰ ਲੋਧੀ ਵਿੱਚ ਇਹ ਕਾਰ ਸੇਵਾ ਕਈ ਸਾਲ ਚੱਲਦੀ ਰਹੀ। ਬਾਬਾ ਜੀ ਆਪ ਦੇਰ ਰਾਤ ਤੱਕ ਇਸ ਕੰਮ ਵਿੱਚ ਡਟੇ ਰਹਿੰਦੇ। ਉਹਨਾਂ ਨਾਲ ਸੰਗਤਾਂ ਵੀ ਸੇਵਾ ਵਿੱਚ ਲੱਗੀਆਂ ਰਹਿੰਦੀਆਂ। ਵੇਈਂ ਚੋਂ ਟਰੈਕਟਰਾਂ ਨਾਲ ਮਿੱਟੀ ਬਾਹਰ ਕੱਢੀ ਜਾਣ ਲੱਗੀ। ਬਾਬਾ ਜੀ ਕਈ ਕਈ ਘੰਟੇ ਆਪ ਟਰੈਕਟਰ ਚਲਾਉਂਦੇ ਸਨ। ਵੇਈਂ ਦੇ ਕੰਢਿਆਂ ਨੂੰ ਮਿੱਟੀ ਪਾ ਕੇ ਮਜ਼ਬੂਤ ਕੀਤਾ ਗਿਆ। ਸੁਲਤਾਨਪੁਰ ਵਿੱਚ ਵੇਈਂ ਦੀ ਕਾਰ ਸੇਵਾ ਵਿੱਚ ਸਫਲਤਾ ਮਿਲਣ ਦੇ 3 ਸਾਲ ਬਾਅਦ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਵੇਈਂ ਦੀ ਸੇਵਾ ਸ਼ੁਰੂ ਕੀਤੀ ਗਈ। ਇਹ ਵੇਈਂ ਇਧਰੋਂ ਹੀ ਆਉਂਦੀ ਹੈ। ਵੇਈਂ ਬੰਦ ਹੋਣ ਕਾਰਨ ਇਹ ਇਲਾਕਾ ਸੇਮ ਦੀ ਮਾਰ ਹੇਠ ਆਇਆ ਹੋਇਆ ਸੀ। ਸੇਮ ਕਾਰਨ ਲੋਕਾਂ ਦੀਆਂ ਜ਼ਮੀਨਾਂ 'ਚ ਕੋਈ ਫਸਲ ਨਹੀਂ ਸੀ ਹੁੰਦੀ। ਇੱਧਰ ਜਦੋਂ ਵੇਈਂ ਦੀ ਕਾਰ ਸੇਵਾ ਸ਼ੁਰੂ ਹੋਈ ਤਾਂ ਸੰਗਤਾਂ ਵਹੀਰਾਂ ਘੱਤ ਕੇ ਕਾਰ ਸੇਵਾ ਵਿੱਚ ਆਉਣ ਲੱਗੀਆਂ। ਸੰਗਤਾਂ ਦੇ ਮਨ ਵਿੱਚ ਬਾਬੇ ਨਾਨਕ ਦੀ ਵੇਈਂ ਦੀ ਹੱਥੀਂ ਕਾਰ ਸੇਵਾ ਕਰਨ ਦਾ ਚਾਹ ਸੀ। ਵੇਈਂ ਦੀ ਨਿਰੰਤਰ ਚੱਲੀ ਕਾਰ ਸੇਵਾ ਨੇ ਇਲਾਕੇ ਦੀ ਤਸਵੀਰ ਤੇ ਤਕਦੀਰ ਬਦਲ ਕੇ ਰੱਖ ਦਿੱਤੀ।